हाँ जी संगत जी, राती कीर्तन करके तकरीबन 1:30 बज गया सीगा सानू घर आंदे वापसी, ते फिर कमरे दे विच आके आराम कीता थोड़ा जा, ते हुण टाइम होया सवेर दे 4 बजे ने, ते असीं हुण कश्मीर तो चलन लगे हाँ। इत्थों दे कुछ रूल्स रेगुलेशनस ने भी तुसीं इन्ने बजे नहीं चल सकते, इन्ने बजे चल सकते हो, इदां फौज अगे जान दिंदी है नहीं जान दिंदी, इदां सारे कुछ रूल्स ने इत्थे दे जिहड़े आंदे ने उहनां नूं पता है। ते उस चक्कर दे विच फिर हुण सारे वीर जिन्हां ने समागम कराया सीगा उन्होंने कहा कि असीं तुहानूं लै के जावांगे ते रात नूं, ते इत्थे इक टनल आंदा है बनीहाल टनल, जे उत्थों उन्होंने लंघन दिता वह तकरीबन 11 बजे क्रॉस कर देते हैं सवेरे, पर असी सवेरे कल पहुँचना अमृतसर साहब जरूरी है, इस करके असी बेनती की। तो वीर सारे ही कहते असी 2-3 गड्डिया नाल लैके जावे लोकल, तो लोकल नाल गड्डिया लैके जाएंगे, तो अपने कहते असी जिम्मेवारी के नाल तुहानू उत्थों क्रॉस करा देंगे। तो सारे वीर जिन्हें भी जिन्होंने समागम कराया वेखो नाल जा रहे, बड़ा प्यार इन्होंने दिता सारे सवेरे उठ के, तो हुण सानू नाल लैके जा रहे हैं, तो इन्होंने सानू क्रॉसिंग वीर जी उन्होंने करवानी है उत्थों, तो बड़ा उत्साह है जी, बड़ा प्यार है इन्हां भी गुरु रामदास महाराज जी के घर के सत्कार वजों, गुरु रामदास महाराज जी के प्यार वजों इन्ना प्यार करती संगत। असी सारी कश्मीर की संगत जिन्होंने अज तक 6-7 दिन सानू तकरीबन 7 दिन असी इत्थे हो गए सानू आए नू, बड़ा स्नेह प्यार दिता असी सारयां दा ही, सारी पुंछ की संगत का, इत्थे सिंहपुरे की संगत का, होर तराल गए हाँ ते पुलवामा गए, सारी संगत का, इत्थों के पिंड की संगत का, सुरंगसू ये जगह का नाम है सुरंगसू, इत्थे की संगत का बहुत बहुत सारा का धन्यवाद जी। तो हुण असी अमृतसर साहब विचाले पाउण लगे हाँ, अमृत वेले का समय, तो सारे वीर बड़े उत्साह दे विच नाल नाल जा रहे ने 2 गड्डियां लैके। सारे इसे करके नाल आए सन, तो फौजी साहब जान नहीं देंदे इदा, तो महाराज जी ने कृपा की 5 मिनट तक रोकया, फिर वीर ने सारे ने उदम उपराला करके सानू इतों लंघा दिता। हुण असी टनल ये खास टनल है जी, बनीहाल जाती है काजीगंज तो चढ़ती है, इस एंटर कर गए हैं। हुण महाराज जी कृपा कर हुण रस्ते कोई रोक टोक ना आए, तो समय सिर पहुँचीए, तो वीर का फोन आ रहा, उन्होंने धन्यवाद कर दिए जी। पहाड़ों के देखो इदा लैंडस्लाइड होंगी है, हुण अगे लैंडस्लाइड हो रही है, तो 2-4 बंदे अगे जाके खड़े हुए ने, वो हुण उत्तों दस रहे भी पत्थर तो नहीं आ रहा, जदों पत्थर जिदा हुण थोड़े पत्थर अगे डिगे आ, जदों पत्थर रुकणगे फिर एक एक करके गड्डियां कढ़णगे, आ सारे वीर पिछे इदा खड़े ने, तो सारा लाइन के बड़ी पिछे जाम लग गया लंबा ही लैंडस्लाइड के करके, हुण उह रस्ता दसणगे पत्थर। जी हुणे ना 2 किलोमीटर पिछे जाम लगा सीगा क्योंकि लैंडस्लाइड हुई सीगी, ते 2 किलोमीटर चल के आए ते अगे फिर लैंडस्लाइड हुई आ, फिर जाम लगा होया आ, एक्चुअली मीह पैंदा पिया लगातार, अज दूजा तीजा दिन है लगातार मीह पैंदे दा, इस करके लैंडस्लाइड हो रही ने, ते उहदे करके जाम लग रहे ने, उहदे करके टाइम लग रहा सानू जी। तकरीबन 100 कह रहे इन्नी देर से जाम 2-2.5 घंटे हो गए ने,
ਏਦਾਂ ਹੀ ਗੱਡੀ ਇੱਥੇ ਖੜੀ ਆ, ਵੇਖੋ ਸਾਡੀ ਹਾਲਤ ਵੇਖੋ ਕਿੱਦਾਂ ਦੀ ਆ। ਤੇ ਤਕਰੀਬਨ 2-2.25 ਘੰਟੇ ਹੋ ਗਏ ਨੇ ਤੇ ਹਜੇ ਵੀ ਆ ਲੋਕ ਖੜੇ ਨੇ ਸਾਰੇ। ਹਾਂਜੀ ਹਾਂਜੀ, ਕੀ ਹਾਲ? ਠੀਕ ਹੋ? ਚੜ੍ਹਦੀ ਕਲਾ ਜੀ। ਤੇ ਸਾਰੇ ਹੀ ਵੇਖੋ ਬੜਾ ਜਾਮ ਲੱਗਾ ਹੋਇਆ, ਸਾਰੇ ਵੀਰ ਸਾਰੇ ਏਦਾਂ ਹੀ ਖੜੇ ਨੇ। ਦੋ ਘੰਟੇ ਹੋ ਗਏ ਆਪਾਂ ਨੂੰ ਹਨਾ, ਸਾਰੇ ਖੜੇ ਆ ਜੀ, ਸਾਰੇ ਉਡੀਕ ਕਰ ਰਹੇ ਨੇ। ਅੱਗੋਂ ਅੱਗੋਂ ਕੋਈ ਪੱਥਰ ਡਿੱਗ ਗਿਆ ਸੀਗਾ ਤੇ ਏਦਾਂ ਹੀ ਬੜਾ ਲੰਬਾ ਜਾਮ ਲੱਗਿਆ ਪਿੱਛੇ ਤੱਕ। ਤਕਰੀਬਨ 4.5 ਘੰਟੇ ਹੋ ਗਏ ਆ ਜੀ ਸਾਨੂੰ ਫਸਿਆ, 4.5 ਘੰਟੇ ਇੱਕ ਹੀ ਜਗ੍ਹਾ ਤੇ ਗੱਡੀ ਖੜੀ ਆ, ਉਹ ਕਿੰਨਾ ਜਾਮ ਲੱਗਾ। ਹੁਣ ਤਕਰੀਬਨ 4.5-5 ਘੰਟਿਆਂ ਬਾਅਦ ਸਾਨੂੰ ਛੱਡਿਆ ਉਹਨਾਂ ਨੇ, ਰੋਡ ਕਲੀਨ ਕੀਤੀ ਆ। ਦੇਖੋ ਇੱਥੇ ਹੋਈ ਸੀ ਲੈਂਡਸਲਾਈਡ ਤੇ ਆ ਹੁਣ ਵੀ ਗੱਡੀਆਂ ਖੜੀਆਂ ਨੇ ਇੱਧਰੋਂ ਜਾਣ ਵਾਲੀਆਂ, ਕਿਉਂਕਿ ਇਹਨਾਂ ਦਾ ਜ਼ੋਰ ਲੱਗਣਾ ਗੱਡੀਆਂ। ਪਹਿਲਾਂ ਉੱਧਰੋਂ ਕਲੀਨ ਕਰਨਗੇ ਰੋਡ, ਫਿਰ ਇੱਧਰੋਂ ਇਹ ਗੱਡੀਆਂ ਛੱਡਣਗੇ। ਮੀਂਹ ਕਰਕੇ ਪਾਣੀ ਵੀ ਭਰਿਆ, ਚਿੱਕੜ ਵੀ ਹੋਇਆ ਪਿਆ। ਕਿੰਨੀ ਲੈਂਡਸਲਾਈਡ ਹੋਈ ਆ ਇੱਥੇ। ਅੱਗੇ ਆਏ ਆ ਤੇ ਫਿਰ ਲੈਂਡਸਲਾਈਡ ਹੋ ਰਹੇ ਨੇ, ਦੇਖੋ ਆ ਕਿੰਨਾ ਜ਼ਿਆਦਾ ਹੋਇਆ ਪਿਆ ਆ। ਫੌਜੀ ਵੀਰ ਕੰਮ ਕਰਦੇ ਪਏ ਨੇ, ਬੜਾ ਔਖਾ। ਸੰਗਤ ਜੀ ਤਕਰੀਬਨ ਰਾਤ ਦਾ ਸਮਾਂ ਹੋ ਗਿਆ ਜੀ 8:30 ਦਾ ਤੇ ਮਹਾਰਾਜ ਜੀ ਨੇ ਦਇਆ ਕੀਤੀ, ਸਤਿਗੁਰ ਸਾਹਿਬ ਜੀ ਨੇ। ਜਦੋਂ ਅਸੀਂ ਉੱਥੋਂ ਆਏ ਹਾਂ ਜਿੱਥੇ ਲੈਂਡਸਲਾਈਡ ਹੁੰਦੀ ਸੀਗੀ, ਅੱਗੇ ਵੀ 2-3 ਜਗ੍ਹਾ 'ਤੇ ਫਿਰ ਹੋਈ ਅਤੇ ਬਾਅਦ ਦੇ ਵਿੱਚ ਜਿੱਥੋਂ ਥੋੜ੍ਹਾ ਮਾਹੌਲ ਠੀਕ ਹੋਇਆ ਅਸੀਂ ਰੁਕੇ ਨਹੀਂ ਕਿਤੇ ਵੀ, ਰਸਤੇ ਦੇ ਵਿੱਚ ਪ੍ਰਸ਼ਾਦਾ ਛਕਿਆ। ਅਤੇ ਤਕਰੀਬਨ ਹੁਣ 7:30 ਹੋ ਗਏ ਨੇ ਅਤੇ ਹੋਰ ਅੱਧੇ ਕੁ ਘੰਟੇ ਦੇ ਵਿੱਚ ਅਸੀਂ ਅੰਮ੍ਰਿਤਸਰ ਸਾਹਿਬ ਪਹੁੰਚ ਜਾਣਾ ਮਹਾਰਾਜ ਜੀ ਨੇ ਦਇਆ ਕੀਤੀ, ਕਿਉਂਕਿ ਕੱਲ੍ਹ ਸਵੇਰੇ ਸਾਡੇ ਅੰਮ੍ਰਿਤ ਵੇਲੇ 3 ਪੈਰੇ ਦੀ ਹਾਜ਼ਰੀ ਹੈ। ਇਸ ਕਰਕੇ ਸਤਿਗੁਰੂ ਸਾਹਿਬ ਜੀ ਨੇ ਰੱਖਿਆ ਕੀਤੀ, ਦਇਆ ਕੀਤੀ ਅਤੇ ਉੱਥੋਂ ਸਾਨੂੰ ਸੇਫਲੀ ਮਹਾਰਾਜ ਜੀ ਨੇ ਲੈ ਆਉਂਦਾ। ਬੜੀਆਂ ਗੱਡੀਆਂ ਬਾਅਦ 'ਚੋਂ ਖਬਰ ਆਈ ਹੈ, 2-3 ਜਗ੍ਹਾ ਪੁੱਲ ਵੀ ਡਿੱਗ ਗਏ ਨੇ ਅਤੇ ਹੋਰ ਵੀ ਬੜਾ ਨੁਕਸਾਨ ਉੱਥੇ ਹੋਇਆ ਆ, ਹੋਰ ਪਹਾੜ ਡਿੱਗ ਗਏ ਨੇ, ਲੈਂਡਸਲਾਈਡ ਜ਼ਿਆਦਾ ਹੋ ਗਈ ਹੈ ਅਤੇ ਤਕਰੀਬਨ 450-500 ਗੱਡੀਆਂ ਉੱਥੇ ਰਸਤੇ 'ਚ ਫਸ ਗਈਆਂ ਨੇ। ਅਤੇ ਅਸੀਂ ਹੁਣ ਤਕਰੀਬਨ ਇੱਥੇ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਹਾਂ ਅਤੇ ਅਸੀਂ ਸਾਰੀ ਗੁਰੂ ਕੀ ਸੰਗਤ ਦਾ, ਕਸ਼ਮੀਰ ਦੀ ਸੰਗਤ ਦਾ, ਸਾਰਿਆਂ ਦਾ, ਆਪ ਜੀਆਂ ਦਾ, ਜਿਹੜੇ ਜਿਹੜੇ ਪਿਆਰ ਸੀਸਾ ਦਿੰਦੇ ਹੋ, ਜਿਹੜੇ ਗਰੀਬ ਨਿਵਾਜੀ ਕਰਦੇ ਹੋ, ਗੁਰੂ ਰਾਮਦਾਸ ਮਹਾਰਾਜ ਦੇ ਕੁੱਕਰ ਜਾਣ ਕੇ ਗਰੀਬ ਨਿਵਾਜੀ ਕਰਦੇ ਹੋ, ਆਪ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਰਿਆਂ ਨੇ ਬੜਾ ਹੀ ਪਿਆਰ ਸੀਸਾਂ ਦਿੱਤੀਆਂ, ਮੈਂ ਦੁਬਾਰਾ ਸਾਰਿਆਂ ਦਾ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ ਅਤੇ ਆਪ ਜੀ ਸਦਾ ਹੀ ਇਸੇ ਤਰ੍ਹਾਂ ਪਿਆਰ ਸੀਸਾਂ ਦਿੰਦੇ ਰਹੇ, ਉਸੇ 'ਤੇ ਹੱਥ ਰੱਖਿਓ, ਸਤਿਗੁਰੂ ਸਾਹਿਬ ਸਦਾ ਹੀ ਸੇਵਾਵਾਂ ਲੈਂਦੇ ਰਹਿਣ ਜੀ। ਅਤੇ ਹੁਣ ਅਸੀਂ ਅੰਮ੍ਰਿਤਸਰ ਸਾਹਿਬ ਪਹੁੰਚ ਕੇ ਆਰਾਮ ਕਰ ਰਹੇ ਹਾਂ, ਕਿਉਂਕਿ ਤਕਰੀਬਨ 4 ਵਜੇ ਦੇ ਚੱਲੇ ਹਾਂ ਅਤੇ 15-16 ਘੰਟੇ ਹੋ ਗਏ ਨੇ, ਥਕਾਵਟ ਬਹੁਤ ਜ਼ਿਆਦਾ ਹੋ ਗਈ ਹੈ ਅਤੇ ਜਾ ਕੇ ਆਰਾਮ ਕਰਾਂਗੇ ਅਤੇ ਫਿਰ ਅਗਲੇ ਕਿਸੇ ਵਲੋਗ ਦੇ ਵਿੱਚ ਮਿਲਦੇ ਹਾਂ ਜੀ। ਤੁਹਾਨੂੰ ਜਲਦੀ ਅਪਡੇਟ ਦਿੰਦੇ ਹਾਂ, ਜੁੜੇ ਰਹੋ ਅਤੇ ਵੀਰਾਂ ਨੂੰ ਵੀ ਪਿਆਰ ਸੀਸਾ ਦਿੰਦੇ ਰਹੋ। ਦੇਖੋ ਕੀ ਹਾਲ ਹੋ ਗਿਆ ਸਾਰਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਦਿਓ ਅਸੀਂ ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਪਡੇਟ ਦੇਣੀ ਭੁੱਲ ਗਿਆ ਸੀਗਾ, ਜਦੋਂ ਅਸੀਂ ਕਸ਼ਮੀਰ ਤੋਂ ਚੱਲੇ ਕੱਲ੍ਹ ਦਾ ਹੀ, ਮਤਲਬ ਇੱਕ ਤਾਂ ਅੱਜ ਚੱਲੇ ਹਾਂ, ਅੱਜ ਤੋਂ ਵੀ ਇੱਕ ਦਿਨ ਪਹਿਲਾਂ ਦਾ ਹੀ ਬਾਰਿਸ਼ ਸ਼ੁਰੂ ਹੋ ਗਈ ਸੀ ਉੱਥੇ, ਜਿਹਦੇ ਕਰਕੇ ਲੈਂਡਸਲਾਈਡ ਹੁੰਦੀਆਂ ਸੀ, ਅਤੇ ਕਸ਼ਮੀਰ ਤੋਂ ਲੈ ਕੇ ਹੁਣ ਅੰਮ੍ਰਿਤਸਰ ਸਾਹਿਬ ਤੱਕ ਲਗਾਤਾਰ ਬਾਰਿਸ਼ ਹੈ। ਤੁਸੀਂ ਵੇਖ ਸਕਦੇ ਹੋ, ਆ ਥੋੜ੍ਹੀ ਜਿਹੀ ਕਲਿੱਪ ਹੈਗਾ ਆ, ਅਤੇ ਲਗਾਤਾਰ ਹੀ ਬਾਰਿਸ਼, 1 ਮਿੰਟ ਸਾਰੇ ਰਾਹ ਬਾਰਿਸ਼ ਨਹੀਂ ਹਟੀ ਅਤੇ ਬੱਦਲ ਵੀ ਪੂਰਾ ਹੋਇਆ ਪਿਆ, 2-3 ਦਿਨ ਹੋਰ ਅੱਗੇ ਮੌਸਮ ਦੇ ਵਿੱਚ ਬਾਰਿਸ਼ ਹੈ ਜੀ, ਅਤੇ ਸਾਰਾ ਰਾਹ 1 ਮਿੰਟ ਨਹੀਂ ਅਸੀਂ ਵੇਖਿਆ ਵੀ ਜਿੱਥੇ ਕਿਤੇ ਬਾਰਿਸ਼ ਹਟੀ ਹੋਵੇ, ਅਤੇ ਆਹੀ ਦੱਸਣਾ ਸੀ ਜੀ। ਧੰਨਵਾਦ ਜੀ।